सूबा सरकार ਵੱਲੋਂ ਵਾਤਾਵਰਣ ਨੂੰ ਸਾਫ਼ ਸੁਥਰਾ ਰੱਖਣ ਲਈ ਵਿਸ਼ੇਸ਼ ਉਪਰਾਲੇ ਕੀਤੇ ਜਾਂਦੇ ਹਨ। ਇਸ ਵਾਰ ਪੰਜਾਬ ਸਰਕਾਰ ਵੱਲੋਂ ਸਾਲ ਵਿੱਚ 1 ਕਰੋੜ ਨਵੇਂ ਬੂਟੇ ਲਗਾਉਣ ਦਾ ਟੀਚਾ ਰੱਖਿਆ ਗਿਆ। ਪਰ ਦੂਜੇ ਪਾਸੇ ਰਿਆਸਤੀ ਸ਼ਹਿਰ ਨਾਭਾ ਦੇ ਹੀਰਾ ਪਾਰਕ ਵਿਖੇ ਹਰੇ ਭਰੇ ਵੱਡੇ ਦਰਖਤਾਂ ਨੂੰ ਕੱਟ ਕੇ ਵੇਚਣ ਦਾ ਮਾਮਲਾ ਸਾਹਮਣੇ ਆਇਆ। ਇਸ ਸੰਬੰਧੀ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਵੱਲੋਂ ਪੁਲਿਸ ਨੂੰ ਲਿਖਤੀ ਕਾਰਵਾਈ ਕਰਨ ਨੂੰ ਕਿਹਾ ਗਿਆ ਹੈ। ਪੁਲਿਸ ਨੇ ਇਸ ਸੰਬੰਧ ਵਿੱਚ ਲੱਕੜਾਂ ਦੀ ਭਰੀ ਟਰਾਲੀ ਨੂੰ ਕਬਜ਼ੇ ਵਿੱਚ ਲੈ ਕੇ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਦਰਖਤ ਕੱਟਣ ਦੀ ਸੂਚਨਾ ਮਿਲੀ ਸੀਗੀ ਤਾਂ ਅਸੀਂ ਫਟਾਫਟ ਉੱਥੇ ਪਹੁੰਚ ਕੇ ਟੀਮ ਭੇਜੀ ਹੈ। ਤਾਂ ਉਹ ਜਿਹੜੇ ਦਰਖਤ ਜਿਹੜੇ ਟਰਾਲੀ 'ਚ ਲੱਦ ਰਹੇ ਸੀਗੇ ਤਾਂ ਉਹ ਟਰਾਲੀ ਨੂੰ ਬਾਉਂਡ ਕਰਕੇ ਪੁਲਿਸ ਕਸਟਡੀ 'ਚ ਭੇਜ ਦਿੱਤਾ ਗਿਆ ਤੇ ਦੋਸ਼ੀਆਂ ਖਿਲਾਫ ਬਣਦੀ ਕਾਰਵਾਈ ਕਰਨ ਲਈ ਪੁਲਿਸ ਨੂੰ ਲਿਖਿਆ ਜਾ ਰਿਹਾ ਤੇ ਜਲਦੀ ਜਿਹੜੀ ਹੈ ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਏਗੀ। ਕਿੰਨੇ ਬੰਦੇ ਇਨਵੋਲਵਮੈਂਟ ਤਾਂ ਕਮੇਟੀ ਵੱਲੋਂ ਉਹਨਾਂ ਨੇ ਦੱਸਿਆ, ਜਿਹੜੇ ਠੇਕੇਦਾਰ ਕੱਟ ਰਹੇ ਸੀਗੇ ਵੀ ਸਾਨੂੰ ਤਾਂ ਕਮੇਟੀ ਨੇ ਕਿਹਾ। ਠੀਕ ਹੈ, ਅਸੀਂ ਫਿਰ ਕਮੇਟੀ ਦੇ ਖਿਲਾਫ ਜਿਹੜਾ ਹੈ ਲਿਖ ਕੇ ਭੇਜਾਂਗੇ ਪੁਲਿਸ ਨੂੰ, ਇਹਨਾਂ ਖਿਲਾਫ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ ਤੇ ਜਿਹੜੇ ਜਿਹਨੇ ਕੱਟੇ ਆ ਉਹਨਾਂ ਦੇ ਖਿਲਾਫ ਵੀ ਕੀਤੀ ਜਾਵੇ ਕਾਰਵਾਈ। ਇਹ ਹੀਰਾ ਸਿੰਘ ਪਾਰਕ ਦੇ ਵਿੱਚੋਂ ਇਹ ਦਰਖਤਾਂ ਦੀ ਕਟਾਈ ਹੋਈ ਹੈ। ਟਰਾਲੀ ਇੱਕ ਲੋਡ ਹੋਈ ਸੀ, ਉੱਥੇ ਇੱਕ ਕਮੇਟੀ ਹੈ ਜਿਹੜੀ ਇਹਦਾ ਰੱਖ ਰਖਾਓ ਕਰਦੀ ਹੈ ਪਾਰਕ ਦਾ, ਤੇ ਪਾਰਕ ਜਿਹੜਾ ਕਮੇਟੀ ਦੇ ਅੰਡਰ ਹੈ। ਤੇ ਅਜੇ ਸਾਡੇ ਕੋਲ ਟਰਾਲੀ, ਸਾਨੂੰ ਫੋਨ ਆਇਆ ਸੀ, ਅਸੀਂ ਟਰਾਲੀ ਅਸੀਂ ਇੰਪਾਊਂਡ ਕਰ ਲਈ ਹੈ। ਅਗਰ ਕਿਸੇ ਨੇ ਕੋਈ ਇਨਲੀਗਲ ਐਕਟ ਕੀਤਾ ਤਾਂ ਉਹਦੇ ਖਿਲਾਫ ਕਾਰਵਾਈ ਹੋਊਗੀ। ਨਾਭਾ ਤੋਂ ਬ੍ਰਿਜ ਖੁਰਾਨਾ ਦੀ ਰਿਪੋਰਟ, ਚੈਨਲ 2।